लो भी दोस्तों भाई अमर सिंह चमकीला जी की मूवी आ रही है चमकीला तुसी जानते हैं तो चमकीला मूवी की जिहड़ी लास्ट शूटिंग है मैसमपुर च हुई इसे खूह के उत्ते ते जोगिंदर पाल वालों ही भाई अमर सिंह चमकीला ते बीबा अमरजोत नूं आखिरी बार प्रशादा छकाया गया सी। मूवी की शूटिंग दौरान जदों परनीति चोपड़ा जी फ्री होंदे आ समय दौरान वह बिल्कुल इसे जगह पर कुर्सी रख के बैठे होंदे आ ते उन्हां नूं जोगिंदर पाल दिखाई देंदे आ ते वह अपने जिहड़े उन्हां दे नाल दे सह जिहड़े कलाकार आ उह उन्हां नूं जदों देखदे आ ते पुछदे आ कि इह जोगिंदर पाल जी नूं बुलाओ उन्हां दे नाल मैं भाई अमर सिंह चमकीला जी दे आखिरी पलों नूं जिहड़ा आ सांझा करना कि उह माहौल सीगा ते हुण असीं जोगिंदर पाल जी दे मूहों ही सुणांगे कि जदों इत्थे फिल्म की शूटिंग चल रही सीगी परनीति चोपड़ा ने उन्हां नूं की कहा ते किवें सारी सांझ पाई चमकीला जी बारे। हाँ जी जोगिंदर पाल जी ਜਿੱਦਾਂ ਉੱਥੇ ਖੜੇ ਸੀ ਜਾਂ ਸਟਾਫ ਉਹਨਾਂ ਦਾ ਮੈਨੂੰ ਗੱਲਾਂ ਬਾਤਾਂ ਕਰਦੇ ਠੀਕ ਆ ਤੇ ਗੱਲਾਂ ਬਾਤਾਂ ਕਰਦੇ ਉਹ ਕੁਰਸੀ 'ਤੇ ਬੈਠੀ ਪੁੱਛ ਲਈ ਹਿੰਦੀ 'ਚ ਠੀਕ ਆ ਅਤੇ ਕਿਹੜੀ ਗੱਲਬਾਤ ਕਰਦੇ ਠੀਕ ਆ ਉਹਨੂੰ ਦੱਸਿਆ ਹਿੰਦੀ 'ਚ ਵੀ ਆਹ ਗੱਲਬਾਤ ਕਰਦੀ ਠੀਕ ਠੀਕ ਆ ਉਹਨਾਂ ਨੂੰ ਕਹਿੰਦੀ ਉਹਦੇ ਬੋਡੀਗਾਰਡ ਨੂੰ ਠੀਕ ਆ ਤਾਂ ਕਹਿੰਦੀ ਕੁਰਸੀ ਲੈ ਜਾ ਕੇ ਉੱਥੇ ਜਾ ਕੇ ਚਕੂਰ ਡਾਲੇ ਠੀਕ ਆ ਮੈਨੂੰ ਕਹਿੰਦੀ ਉਹਦੀ ਜੀਵਨੀ ਬਾਰੇ ਮੈਨੂੰ ਸਾਰਾ ਕੁਝ ਠੀਕ ਆ ਸਾਰਾ ਕੁਝ ਦੱਸੇ ਤੋਂ ਬਾਅਦ ਕਹਿੰਦੀ ਅੰਕਲ ਮੈਨੂੰ ਹੁਣ ਪਿਆਰ ਦੇ ਕੀ ਬਾਤ ਹੈ ਕੀ ਬਾਤ ਮਤਲਬ ਇੰਨਾ ਖੁਸ਼ ਹੋਈ ਚਮਕੀਲਾ ਜੀ ਨੂੰ ਮਤਲਬ ਇੰਨਾ ਜ਼ਿਆਦਾ ਕਰੇਜ਼ ਆ ਚਮਕੀਲਾ ਜੀ ਦਾ ਇਹਨਾਂ ਫਿਲਮੀ ਹਸਤੀਆਂ ਦੇ ਮਨਾਂ ਦੇ ਅੰਦਰ ਵੀ ਤੇ ਚਮਕੀਲਾ ਜੀ ਦਾ ਚਾਹਣ ਵਾਲਿਆ। ਅੱਛਾ ਇੱਥੇ ਬੈਠੇ ਸੀ ਨਾਲੇ ਤੁਸੀਂ ਤੁਹਾਨੂੰ ਬਿਠਾ ਲਿਆ ਕੁਰਸੀ ਤੇ। ਲਓ ਵੀ ਦੋਸਤੋ ਤੁਸੀਂ ਸੁਣਿਆ ਜੋਗਿੰਦਰਪਾਲ ਜੀ ਕੋਲੋਂ ਕਿ ਪਰਨੀਤੀ ਚੋਪੜਾ ਨੇ ਇੱਥੇ ਆਪਣੇ ਨਾਲ ਕੁਰਸੀ ਲਵਾ ਕੇ ਜੋਗਿੰਦਰਪਾਲ ਨੂੰ ਬਿਠਾਇਆ ਤਕਰੀਬਨ 35-40 ਮਿੰਟ ਚਮਕੀਲਾ ਜੀ ਬਾਰੇ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ। ਇਹ ਸ਼ਖਸੀਅਤ ਸੀ ਬਾਈ ਅਮਰ ਸਿੰਘ ਚਮਕੀਲਾ ਜੋ 8 ਮਾਰਚ 1988 ਨੂੰ ਇਸ ਮੈਸਮਪੁਰ ਦੀ ਧਰਤੀ 'ਤੇ ਸਦਾ ਦੇ ਲਈ ਅਲਵਿਦਾ ਆਖ ਗਿਆ ਆਪਣੇ ਚਾਹੁਣ ਵਾਲਿਆਂ ਨੂੰ। ਸੋ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਹੁਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਾਤੀ ਮੈਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ ਰਾਤੀ ਮੈਸਮਪੁਰ ਪਿੰਡ ਵੇ ਸਾਡੀ ਜਾਨ ਵੈਰੀਆਂ ਲਈ ਸੂਰਮੇ ਮਾਰਿਆ ਮੁੱਕਣੇ ਨਾ ਕਦੇ ਹੋਣੀਆਂ ਕਤਲ ਆਵਾਜ਼ਾਂ ਸੂਰਮੇ ਮਾਰਿਆ ਮੁੱਕਣੇ ਨਾ ਕਦੇ ਹੋਣੀਆਂ ਕਤਲ ਆਵਾਜ਼ਾਂ ਰੱਬ ਵਾਂਗੂ ਸਾਡੇ ਨਾ ਨੀ ਪਾਈ ਲੋਕੀ ਫਿਰਨ ਲਿਹਾਜ਼ਾਂ ਰੱਬ ਵਾਂਗੂ ਸਾਡੇ ਨਾ ਨੀ ਪਾਈ ਲੋਕੀ ਫਿਰਨ ਲਿਹਾਜ਼ਾਂ ਪੁੱਤ ਧਰਤੀ ਮਾਂ ਦਾ ਜੇ ਪੁੱਤ ਧਰਤੀ ਮਾਂ ਦਾ ਜੇ ਕਿਸੇ ਮਾਰਤਾ ਰੰਗ ਰੰਗੀਲਾ ਨਾ ਰਹਿ ਜੂ ਦੁਨੀਆਂ ਤੇ ਜੇ ਮਾਰਤਾ ਪੁੱਤ ਚਮਕੀਲਾ